चले गई है, पानी अभी तक खड़ा है यहाँ पे। ਤੁਸੀਂ ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਜਾਇਓ ਨਾ, ਤੁਸੀਂ ਇੱਥੇ ਖੜੋ ਜਾਓ। ਸਾਡਾ ਵੀ ਉਸ ਨੂੰ ਫਲ ਬਾਤ ਲੱਗੀ ਪਨੀਰ ਫਾਤਮਾ ਇੱਧਰ ਆਓ ਬਾਜੀ, ਇੱਥੇ ਆਓ, ਇੱਥੇ ਆ, ਇੱਥੇ ਆ, ਇੱਧਰ ਆਓ। ਇਹ ਕਿਹਦਾ ਹੀ? ਇਹ ਘਰ ਆ। ਜਾਣਦੇ ਹੋਏ ਚਲੋ ਜਾ। ਆਇਓ ਜਾਓ ਸਵਾਰੀ ਤੇ ਕਿਹੜਾ ਇਲਾਕੇ ਚੋਂ ਆਏ ਤੁਸੀਂ? ਬਸਤੀ ਅਸਮਾਨ ਨਗਰ ਸਮਝ ਲਓ। ਅਸਮਾਨ ਨਗਰ ਤੋਂ। ਤੇ ਬਾਬਾ ਜੀ ਤੁਸੀਂ ਤੁਹਾਡੇ ਘਰ ਦੇ ਕਿੰਨੇ ਅਫਰਾਦ ਆ ਜੀ ਜਿਹੜੇ ਨਾ ਜਿਨ੍ਹਾਂ ਨੇ ਜਾਨ ਬਚਾਈ ਫਲੱਡ ਦੇ ਵਿੱਚ? ਕਿੰਨੇ ਬੱਚੇ ਆਣ? 5-6 ਬੱਚੇ। ਅੱਛਾ ਜੀ। ਤੇ ਮਾਲ ਬੰਨੀ ਫੇਰ ਹੈ। ਅੱਛਾ ਜੀ। ਚੰਗਾ ਮਾਂ ਜੀ ਤੁਹਾਡੇ ਕਿੰਨੇ ਜੀ ਜਿਹੜੇ ਨਾ ਮੁਤਾਸਰ ਹੋਏ ਆ ਜਿਹੜੇ ਨਾ? ਸਾਡੇ ਜਿਹੜੇ ਘਰ ਦੇ 12 ਜੀ ਆ। 12 ਜੀ ਮੁਤਾਸਰ ਹੋਏ। ਤੇ ਤੁਹਾਡਾ ਘਰ ਬਚ ਗਿਆ ਜਾਂ ਨਾ? ਨਹੀਂ ਬਚਿਆ ਕੋਈ। ਹਰ ਚੀਜ਼ ਤੁਹਾਨੂੰ ਕਿਸੇ ਨੇ ਐਲਾਨ ਕਰਕੇ ਵੀ ਨਹੀਂ ਦੱਸਿਆ? ਕਿਸੇ ਨੇ ਦੱਸਿਆ, ਕਿਸੇ ਰਾਸ਼ਨ ਪਾਣੀ ਨਹੀਂ ਦਿੱਤਾ ਗਿਆ। ਅੱਛਾ ਅੱਛਾ। ਕਿਸੇ ਨੇ ਅਸਾਂ ਸਾਡੇ ਜ਼ਿਆਦੇ ਸਾਡੇ ਤੇ ਨੁਕਸਾਨ ਹੋਇਆ, ਸਾਨੂੰ ਕਿਸੇ ਰਾਸ਼ਨ ਦਿੱਤਾ ਨਾ ਕਿਸੇ ਸਾਨੂੰ ਪੈਸਾ ਦਿੱਤਾ ਤੇ ਨਾ ਕੋਈ ਤੇ ਹਰ ਹੱਕ ਤਾਂ ਉਹਨਾਂ ਦਾ ਬਣਦਾ ਹੈ। ਅੱਛਾ ਜੀ, ਅੱਛਾ। ਜੀ ਆ ਰੱਬ ਤੁਹਾਡੀ ਪੁੱਛੇਗਾ ਜੀ।